ਕੋਈ ਆ ਕੇ ਜਿਹੜਾ ਪੁੰਨ ਪਾਪ ਦੀ ਗੱਲ ਕਰ ਲਿਆ ਨਾ, ਉਹਨੂੰ ਸਿੱਖਿਆ ਦੇ ਰਿਹਾ ਪੁੰਨ ਪਾਪ ਦੀ, ਸਦਨੇ ਨੂੰ ਸਦਨਾ ਪੁੱਠਿਆ ਦੀ ਚਪੇੜ ਮਾਰ ਰਿਹਾ ਉਹਦੇ ਮੂੰਹ ਤੇ, ਵੀ ਜੇ ਤੂੰ ਮੰਨਦਾ ਮੈਂ ਪਾਪ ਕਰਦਾ ਤਾਂ ਤੇਰੇ ਅੰਦਰ ਕੋਈ ਗੁਣੇ ਨੀ, ਤੈਨੂੰ ਕੋਈ ਅਕਲੇ ਨੀ ਹੈ, ਤੈਨੂੰ ਗਿਆਨ ਨੀ ਬਿਲਕੁਲ ਧਰਮ ਦਾ, ਧਰਮ ਵਾਲੇ ਤੈਨੂੰ ਕੋਈ ਗਿਆਨ ਨਹੀਂ, ਮੈਂ ਕਿਵੇਂ ਕਰ ਸਕਦਾ ਕੁਛ, ਧਰਮ ਤਾਂ ਇਹ ਕਹਿੰਦਾ ਮੈਂ ਕਰ ਨੀ ਸਕਦਾ ਕੁਛ, ਮੈਂ ਕਰਾਇਆ ਕਰਦਾ, ਤੂੰ ਕਹਿੰਦਾ ਤੂੰ ਪਾਪ ਕਰਦਾ, ਤਿਲਕ ਵੀ ਲਾਇਆ ਧੋਤੀ ਵੀ ਪਾਈ ਹੈ ਸਭ ਕੁਛ ਕਰਿਆ ਹੈ, ਸਵੇਰੇ ਉੱਠ ਕੇ ਮਾਲਾ ਫੇਰਦਾ, ਤੂੰ ਕਹੀ ਜਾਂਦਾ ਕਰਮ ਹੁੰਦਾ, ਤੂੰ ਤਾਂ ਪਾਗਲ ਹੈ, ਫਿਰ ਮੈਂ ਮੰਨ ਲਈ ਗੱਲ ਵੀ ਮੈਂ ਨੀ ਕੁਛ ਕਰ ਸਕਦਾ, ਤੈਂ ਮੰਨੀ ਨੀ ਇਹ ਗੱਲ ਮੈਂ ਨੀ ਕੁਛ ਕਰ ਸਕਦਾ, ਕਰੀ ਜਾ ਸਾਰੀ ਉਮਰ ਪਾਠ, ਜਿੰਨਾ ਚਿਰ ਤੂੰ ਮੰਨਦਾ ਨੀ ਵੀ ਮੈਂ ਨੀ ਕੁਛ ਕਰ ਸਕਦਾ, ਤੇਰੇ ਅੰਦਰ ਕੋਈ ਗੁਣ, ਤੇਰੇ ਅੰਦਰ ਧਰਮ ਨੇ ਜੜੇ ਨੀ ਫੜੀ ਅਜੇ, ਧਰਮ ਦੀ ਗੱਲ ਨੇ ਜੜੇ ਨੀ ਫੜੀ, ਜਿਹੜੇ ਲੋਕ ਪੁੰਨ ਪਾਪ ਮੰਨਦੇ ਨੇ ਉਹਨਾਂ ਦੇ ਅੰਦਰ ਧਰਮ ਦੀ ਇਹ ਗੱਲ ਨੇ ਜੜੇ ਨੀ ਫੜੀ ਕਿ ਸਭ ਕੁਛ ਪਰਮੇਸ਼ੁਰ ਕਰਦਾ, ਤੁਸੀਂ ਤਾਂ ਪਰਮੇਸ਼ੁਰ ਦੇ ਸਰੀਰ ਕੋ ਆਪ ਹੈ ਪਰਮੇਸ਼ੁਰ ਹੋਵੇ, ਤੁਸੀਂ ਪਰਮੇਸ਼ੁਰ ਤਾਂ ਕੋਈ ਚੀਜ਼ ਹੋਈ ਉਹਦਾ, ਜੇ ਤੁਸੀਂ ਕੁਛ ਕਰ ਸਕਦੇ ਹੋ, ਪਰਮੇਸ਼ੁਰ ਦੇ ਹਟਾਏ ਤੇ ਵੀ ਨਹੀਂ ਹਟਦੇ ਉਹਦੀ ਮਰਜ਼ੀ ਤੋਂ ਬਿਨਾਂ, ਫਿਰ ਤੁਸੀਂ ਤਕੜੇ ਹੋ, ਪਰਮੇਸ਼ੁਰ ਕਮਜ਼ੋਰ ਹੋਇਆ, ਇਹ ਤਾਂ ਪਰਮੇਸ਼ੁਰ ਕਮਜ਼ੋਰ ਹੋਇਆ, ਤੁਸੀਂ ਉਹਨੂੰ ਧੱਕਾ ਦੇ ਕੇ ਪਰੇ ਸੜਤਾ, ਤੂੰ ਕਹਿ ਹਟਾ ਕੇ ਦਿਖਾ ਮੈਂ ਤਾਂ ਕਰੂੰਗਾ, ਇਹ ਤਾਂ ਬਹੁਤ ਕਮਜ਼ੋਰ ਪਰਮੇਸ਼ੁਰ ਹੈ ਤੁਹਾਡਾ, ਪਰਮੇਸ਼ੁਰ ਕਮਜ਼ੋਰ ਨਹੀਂ।